18 सितंबर 2015 ਨੂੰ MSG ਰਿਲੀਜ਼ ਹੁੰਦੀ ਹੈ। 24 ਸਤੰਬਰ 2015 ਨੂੰ ਹੀ ਸ੍ਰੀ ਅਕਾਲ ਤਖਤ ਸਾਹਿਬ ਤੁਹਾਨੂੰ ਮਾਫ ਕਰ ਦਿੰਦਾ ਹੈ। ਇਸ ਦਾ ਕੀ ਕਨੈਕਸ਼ਨ ਹੈ ਦਰਸ਼ਨਸ਼ਾ ਸੀ? ਇਹ ਬਿਲਕੁਲ ਗਲਤ ਹੈ, ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਖੱਟਾ ਸਿੰਘ ਦੇ ਬਾਅਦ ਤੁਹਾਡਾ ਡਰਾਈਵਰ ਕੌਣ ਸੀ? ਖੱਟਾ ਸਿੰਘ ਕਦੇ ਵੀ ਮੇਰਾ ਡਰਾਈਵਰ ਨਹੀਂ ਰਿਹਾ, ਫੂਲ ਮੇਰਾ ਡਰਾਈਵਰ ਸੀ। ਹਨੀਪ੍ਰੀਤ ਕੌਣ ਹੈ? ਕਿ ਉਸਨੂੰ ਗੋਦ ਲੈਣ ਲਈ ਕੋਈ ਕਾਗਜ਼ ਤਿਆਰ ਕੀਤੇ ਸਨ? ਉਸਦੇ ਆਪਣੇ ਸਹੁਰੇ ਪਰਿਵਾਰ ਨਾਲ ਮਤਭੇਦ ਸਨ ਤੇ ਆਪਣੇ ਪਰਿਵਾਰ ਨਾਲ ਡੇਰੇ ਚਾਹੁੰਦੀ ਸੀ, ਇਸ ਲਈ ਉਸਨੂੰ ਧਾਰਮਿਕ ਬੇਟੀ ਬਣਾਇਆ। ਸੇਟਸ ਸੁਨਾਰੀਆ ਜੇਲ੍ਹ ਪਹੁੰਚੀ ਸੀ ਬਲਾਤਕਾਰੀ ਰਾਮ ਰਹੀਮ ਤੋਂ ਸਵਾਲ ਕਰਨ। ਬੇਅਦਬੀ ਮਾਮਲੇ ਦੇ ਵਿੱਚ ਪਹਿਲੀ ਵਾਰ ਸਵਾਲ ਜਵਾਬ ਹੋਏ ਨੇ ਰਾਮ ਰਹੀਮ ਤੋਂ। ਰੋਜ਼ਾਨਾ ਸਪੋਕਸਮੈਨ ਦੇ ਕੋਲ ਐਕਸਕਲੂਸਿਵ ਲਿਸਟ ਹੈ ਉਹਨਾਂ ਸਵਾਲਾਂ ਦੀ ਜਿਹੜੇ ਸੇਟ ਦੇ ਵੱਲੋਂ ਤਿਆਰ ਕੀਤੇ ਗਏ ਤੇ ਉਹਨਾਂ ਦੇ ਜਵਾਬ ਕੀ ਦਿੱਤੇ ਆ ਰਾਮ ਰਹੀਮ ਨੇ, ਬਲਾਤਕਾਰੀ ਰਾਮ ਰਹੀਮ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਕਿੰਨੇ ਸਵਾਲ ਸੀ ਦੱਸਿਆ ਜਾ ਰਿਹਾ ਕਿ ਸਵਾਲਾਂ ਦੀ ਲਿਸਟ ਜਿਹੜੀ 40 ਸਵਾਲ ਸੀਗੇ, ਪਰ ਸਪਲੀਮੈਂਟਰੀ ਸਵਾਲ ਵੀ ਜਿਹੜੇ ਨਿਕਲ ਆਏ। ਜਦੋਂ ਸੌਦਾ ਸਾਧ ਦੇ ਵੱਲੋਂ ਜਵਾਬ ਦਿੱਤਾ ਜਾ ਰਿਹਾ ਸੀ ਤਾਂ ਸਵਾਲਾਂ ਦੇ ਜਵਾਬਾਂ ਤੋਂ ਹੀ ਸਵਾਲ ਨਿਕਲਦੇ ਨਜ਼ਰ ਆਏ। ਤਾਂ ਸਿੱਟ ਦੇ ਵੱਲੋਂ ਇਹ ਦੱਸ ਦਈਏ ਕਿ 8 ਨਵੰਬਰ ਨੂੰ ਕਰੀਬ 8 ਘੰਟੇ ਜਿਹੜੀ ਆ ਬਲਾਤਕਾਰੀ ਤੋਂ ਪੁੱਛਗਿੱਛ ਹੋਈ ਸੀ, ਰਾਮ ਰਹੀਮ ਤੋਂ ਪੁੱਛਗਿੱਛ ਹੋਈ ਸੀ। ਸਵਾਲ ਕੀ ਸੀ, ਕਿਹੜੇ ਜਵਾਬ ਦਿੱਤੇ ਸੀ ਬਲਾਤਕਾਰੀ ਰਾਮ ਰਹੀਮ ਨੇ, ਆਓ ਦੇਖਦੇ ਹਾਂ। ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕਰਨ ਦਾ ਪਲਾਨ ਕਿਸਦਾ ਸੀ? ਮੈਂ ਬਿਲਕੁਲ ਨਹੀਂ ਜਾਣਦਾ। ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕਰਨ ਤੋਂ ਬਾਅਦ ਕਿੱਥੇ ਲਿਜਾਇਆ ਗਿਆ, ਹੁਣ ਬਾਕੀ ਦੇ ਅੰਗ ਕਿੱਥੇ ਨੇ, ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਤੁਹਾਨੂੰ ਬਰਗਾੜੀ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਬਾਰੇ ਕਿਸ ਨੇ ਦੱਸਿਆ? ਮੈਂ ਸਤਸੰਗ ਲਈ ਜਾ ਰਿਹਾ ਸੀ ਤਾਂ ਮੈਨੂੰ ਦਰਸ਼ਨ ਸਿੰਘ ਨੇ ਜਾਣਕਾਰੀ ਦਿੱਤੀ। ਮੈਂ ਕਿਹਾ ਕਿ ਕਾਫ਼ੀ ਗਲਤ ਕੰਮ ਹੋਇਆ। ਉਸਨੇ ਨਹੀਂ ਦੱਸਿਆ ਬੇਅਦਬੀ ਕਿਸਨੇ ਕੀਤੀ। ਬੇਅਦਬੀ ਕਰਨ ਪਿੱਛੇ ਤੁਹਾਡੀ ਸੋਚ ਕੀ ਸੀ? ਕਿ ਉਹ ਸੋਚ ਸਫਲ ਹੋਈ? ਅਸੀਂ ਕੋਈ ਬੇਅਦਬੀ ਨਹੀਂ ਕੀਤੀ, ਨਾ ਹੀ ਕਿਸੇ ਨੂੰ ਅਜਿਹਾ ਕਰਨ ਦਾ ਆਦੇਸ਼ ਦਿੱਤਾ। ਖਾਸ ਇੱਕ ਹਿੱਸੇ 'ਚ ਬੇਅਦਬੀ ਕਰਨ ਪਿੱਛੇ ਕੀ ਮਨਸ਼ਾ ਸੀ, ਮੈਂ ਕੁਛ ਨਹੀਂ ਜਾਣਦਾ। ਸਿੱਖਾਂ ਤੋਂ ਬਦਲਾ ਲੈਣ ਲਈ ਕੀ ਇੱਕ ਗੁਪਤ ਮੀਟਿੰਗ ਦੀ ਯੋਜਨਾ ਸੀ? ਨਾ ਤਾਂ ਕੋਈ ਅਜਿਹੀ ਮੀਟਿੰਗ ਹੋਈ ਤੇ ਨਾ ਹੀ ਕੋਈ ਅਜਿਹੀ ਯੋਜਨਾ ਸੀ। ਸਿੱਖ ਧਰਮ ਤੇ ਗੁਰੂ ਗ੍ਰੰਥ ਸਾਹਿਬ ਖਿਲਾਫ ਪੋਸਟਰ ਲਗਾਉਣ ਦਾ ਕਿਸ ਦਾ ਪਲਾਨ ਸੀ, ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਕਿ ਤੁਸੀਂ ਡੇਰਾ ਪ੍ਰੇਮੀ ਸੁਖਜਿੰਦਰ ਸਿੰਘ ਨੂੰ ਜਾਣਦੇ ਹੋ? ਜੋ ਪੋਸਟਰ 'ਚ ਹੈਂਡਰਾਈਟਿੰਗ ਸੀ ਉਹ ਸੁਖਜਿੰਦਰ ਦੀ ਹੈਂਡਰਾਈਟਿੰਗ ਨਾਲ ਮੈਚ ਹੋ ਗਈ ਸੀ। ਮੈਂ ਅਜਿਹੇ ਕਿਸੇ ਸ਼ਖਸ ਨੂੰ ਨਹੀਂ ਜਾਣਦਾ। ਕਿ ਮੋਹਿੰਦਰਪਾਲ ਬਿੱਟੂ ਦੀ ਹੱਤਿਆ ਬੇਅਦਬੀ ਕਾਰਨ ਹੋਈ? ਮੈਨੂੰ ਜੇਲ੍ਹ ਦੇ ਅਧਿਕਾਰੀ ਨੇ ਦੱਸਿਆ ਸੀ, ਪਰ ਹੱਤਿਆ ਕਿਉਂ ਹੋਈ ਨਾ ਹੀ ਦੱਸਿਆ ਤੇ ਨਾ ਹੀ ਮੈਂ ਕਦੇ ਪੁੱਛਿਆ। ਬੁਰਜ ਜਵਾਰ ਸਿੰਘ ਵਾਲਾ 'ਚ ਮਾਝੀ ਦੇ ਦੀਵਾਨ 'ਚ ਲਾਕਟ ਸੁੱਟਣ ਬਾਰੇ ਕਿਸਨੇ ਦੱਸਿਆ? ਇਸ ਬਾਰੇ ਕੁਛ ਨਹੀਂ ਪਤਾ, ਮੈਂ ਤਾਂ ਤੁਹਾਡੇ ਤੋਂ ਸੁਣ ਰਿਹਾ। ਜਿਨ੍ਹਾਂ ਨੇ ਕੀਤਾ ਭਗਵਾਨ ਉਹਨਾਂ ਨੂੰ ਅਕਲ ਦੇਵੇ। ਡੇਰੇ ਨਾਲ ਜੁੜੇ ਲਾਕਟ ਸੁੱਟਣ ਪਿੱਛੇ ਤੁਹਾਡਾ ਐਕਸ਼ਨ ਪਲਾਨ ਕੀ ਸੀ? ਭਗਵਾਨ ਸਾਰਿਆਂ ਨੂੰ ਸੁਮਤ ਬਖਸ਼ੇ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਨਾ ਮੈਂ ਕਿਸੇ ਨੂੰ ਕੁਝ ਕਿਹਾ। ਤੁਹਾਡੇ ਦਾਦੂ ਵਾਲ ਟੱਡਰੀਆਂ ਵਾਲੇ ਪੰਥਪ੍ਰੀਤ ਤੇ ਮਾਝੀ ਨਾਲ ਕਿਸ ਤਰ੍ਹਾਂ ਦੇ ਰਿਸ਼ਤੇ ਸਨ? ਇਹਨਾਂ 'ਚੋਂ ਮੈਂ ਕਿਸੇ ਨੂੰ ਨਹੀਂ ਜਾਣਦਾ। ਗੁਖਿਆ ਵਾਲੀ 'ਚ ਸਾਡੇ ਕਾਫਲੇ 'ਤੇ ਹਮਲਾ ਹੋਇਆ ਸੀ। ਉਸ ਵੇਲੇ ਮੈਂ ਡਰਾਈਵਰ ਨੂੰ ਗੱਲਾਂ ਕਰਦੇ ਸੁਣਿਆ ਸੀ ਕਿ ਹਮਲੇ ਪਿੱਛੇ ਦਾਦੂ ਵਾਲ ਦਾ ਹੱਥ ਹੋ ਸਕਦਾ ਹੈ। ਸਾਡੀ ਜਾਂਚ ਸਾਹਮਣੇ ਆਇਆ ਕਿ ਤੁਸੀਂ ਦਾਦੂ ਵਾਲ ਦੀ ਹੱਤਿਆ ਕਰਨਾ ਚਾਹੁੰਦੇ ਸੀ। ਮੈਂ ਕਿਸੇ ਤੋਂ ਸੁਣਿਆ ਸੀ ਕਿ ਦਾਦੂ ਵਾਲ ਮੇਰੀ ਹੱਤਿਆ ਕਰਨਾ ਚਾਹੁੰਦਾ ਹੈ, ਪਰ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਤੇ ਨਾ ਹੀ ਕਿਸੇ ਨੂੰ ਮਾਰਨਾ ਚਾਹੁੰਦੇ ਹਾਂ। ਤੁਸੀਂ ਕਿਹੜੇ ਧਾਰਮਿਕ ਗ੍ਰੰਥ ਨੂੰ ਮੰਨਦੇ ਹੋ? ਕਿ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਬਾਰੇ ਮੁੱਢਲੀ ਜਾਣਕਾਰੀ ਹੈ? ਗੁਰੂ ਸਾਹਿਬ ਦੀ ਬਾਣੀ ਦੇ ਇਲਾਵਾ ਰਮਾਇਣ, ਗੀਤਾ, ਬਾਈਬਲ ਤੇ ਕੁਰਾਨ ਸ਼ਰੀਫ ਪੜ੍ਹਦਾ। ਤੁਸੀਂ ਧਾਰਮਿਕ ਗੁਰੂ ਹੋ, ਫਿਰ ਕਿਉਂ ਆਪਣੇ ਸਮਰਥਕਾਂ ਤੋਂ ਬੇਅਦਬੀ ਕਰਵਾਈ? ਮੈਂ ਕਿਸੇ ਨੂੰ ਅਜਿਹਾ ਕੁਝ ਵੀ ਕਰਨ ਨੂੰ ਨਹੀਂ ਕਿਹਾ। ਕਿ ਡੇਰਾ ਸਿਰਸਾ 'ਚ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ? ਨਹੀਂ। ਭਗੌੜੇ ਮੁਲਜ਼ਮ ਹੁਣ ਕਿੱਥੇ ਨੇ? ਮੈਨੂੰ ਉਹਨਾਂ ਬਾਰੇ ਕੋਈ ਜਾਣਕਾਰੀ ਨਹੀਂ। ਜਾਮੇ ਇਨਸਾ ਪਿੱਛੇ ਕੀ ਮਨਸ਼ਾ ਸੀ? ਕਿਸ ਨੇ ਸਲਾਹ ਦਿੱਤੀ ਸੀ? ਮੈਨੂੰ ਕਿਸੇ ਨੇ ਸਲਾਹ ਨਹੀਂ ਦਿੱਤੀ ਸੀ। ਜਾਮੇ ਇਨਸਾ ਕਰਨ ਦੇ ਬਾਅਦ ਮਾਫ਼ੀ ਮੰਗਣ ਲਈ ਕਿਸਨੇ ਕਿਹਾ ਸੀ? ਕਿ ਤੁਸੀਂ ਮਾਫ਼ੀਨਾਮੇ ਤੇ ਦਸਤਖਤ ਕੀਤੇ ਸਨ? ਚਾਰ ਧਰਮਾਂ ਦੇ ਪ੍ਰਚਾਰਕਾਂ ਦੇ ਕਹਿਣ ਤੇ ਮੈਂ ਮਾਫ਼ੀ ਮੰਗੀ ਸੀ, ਮੈਂ ਉਹਨਾਂ ਦੇ ਨਾਂ ਨਹੀਂ ਜਾਣਦਾ। ਜਿਸ ਡਰੈਸ ਨੂੰ ਲੈ ਕੇ ਵਿਵਾਦ ਹੋਇਆ ਉਹ ਡਰੈਸ ਹੁਣ ਕਿੱਥੇ ਹੈ? ਸ਼ਾਇਦ ਪੁਲਿਸ ਕੋਲ ਹੋਵੇ। ਪੰਜਾਬ 'ਚ ਤੁਹਾਡੀ ਫਿਲਮ ਦਾ ਵਿਰੋਧ ਹੋਇਆ, ਕਿਸਨੇ ਰਿਲੀਜ਼ ਕਰਵਾਈ? ਦਰਸ਼ਨ ਸਿੰਘ ਨੇ ਮੈਨੂੰ ਦੱਸਿਆ ਸੀ ਕਿ ਪੰਜਾਬ 'ਚ ਫਿਲਮ ਰਿਲੀਜ਼ ਨਹੀਂ ਹੋ ਰਹੀ। ਕੌਣ ਵਿਰੋਧ ਕਰ ਰਿਹਾ ਇਹ ਨਹੀਂ ਦੱਸਿਆ। MSG 2 ਰਿਲੀਜ਼ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਮਾਫ਼ੀਨਾਮਾ ਵਾਪਸ ਕਿਉਂ ਲਿਆ ਸੀ? ਮੈਨੂੰ ਦਰਸ਼ਨ ਸਿੰਘ ਨੇ ਇਸ ਬਾਰੇ ਦੱਸਿਆ ਸੀ ਪਰ ਕਾਰਨ ਨਹੀਂ ਦੱਸਿਆ। ਇਸ ਦੇ ਬਾਰੇ ਦਰਸ਼ਨ ਸਿੰਘ ਹੀ ਦੱਸ ਸਕਦਾ ਹੈ। 18 ਸਤੰਬਰ 2015 ਨੂੰ MSG ਰਿਲੀਜ਼ ਹੁੰਦੀ ਹੈ। 24 ਸਤੰਬਰ 2015 ਨੂੰ ਹੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੁਹਾਨੂੰ ਮਾਫ਼ ਕਰ ਦਿੰਦਾ ਹੈ। ਇਸ ਦਾ ਕੀ ਕੁਨੈਕਸ਼ਨ ਹੈ? ਦਰਸ਼ਨ ਸਿੰਘ ਮੇਰੇ ਕੋਲ ਇੱਕ ਲੈਟਰ ਲੈ ਕੇ ਆਇਆ ਸੀ ਜਿਸ 'ਤੇ ਮੈਂ ਦਸਤਖਤ ਕੀਤੇ ਸਨ। ਤੁਸੀਂ ਆਪਣੇ ਕੁੜਮ ਨੂੰ ਕਿਉਂ ਮਾਰਨਾ ਚਾਹੁੰਦੇ ਸੀ? ਮੌੜ ਮੰਡੀ ਬਲਾਸਟ ਪਿੱਛੇ ਕੀ ਮਨਸ਼ਾ ਸੀ? ਇਹ ਬਿਲਕੁਲ ਗਲਤ ਹੈ, ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਖੱਟਾ ਸਿੰਘ ਦੇ ਬਾਅਦ ਤੁਹਾਡਾ ਡਰਾਈਵਰ ਕੌਣ ਸੀ? ਖੱਟਾ ਸਿੰਘ ਕਦੇ ਵੀ ਮੇਰਾ ਡਰਾਈਵਰ ਨਹੀਂ ਰਿਹਾ, ਫੂਲ ਮੇਰਾ ਡਰਾਈਵਰ ਸੀ। ਹਨੀਪ੍ਰੀਤ ਕੌਣ?